ਉਹ ਤੇਰਾ ਪਤੀ ਹੋਏਗਾ ਪਰ ਉਸ ਯੋਜਨਾ ਨੂੰ ਪੂਰਾ ਕਰਨ ਲਈ ਤੈਨੂੰ ਮੇਰੀਆਂ ਇਨਸਟਰਕਸ਼ਨਸ ਫਾਲੋ ਕਰਨੀਆਂ ਪੈਣਗੀਆਂ ਉਦੋਂ ਹੀ ਪਰਮੇਸ਼ਰ ਕਹਿੰਦਾ ਇੱਕ ਵਿਸ਼ਵਾਸੀ ਨੂੰ ਕਿ ਮੇਰੀ ਤੇਰੀ ਜ਼ਿੰਦਗੀ ਦੇ ਵਿੱਚ ਯੋਜਨਾ ਦੇ ਬਹੁਤ ਵੱਡੀ ਹੈ ਪਰ ਉਸ ਯੋਜਨਾ ਨੂੰ ਪੂਰਾ ਕਰਨ ਲਈ ਤੈਨੂੰ ਮੇਰੀਆਂ ਇਨਸਟਰਕਸ਼ਨਸ ਦੇ ਉੱਤੇ ਚੱਲਣਾ ਪਊਗਾ ਮੇਰੇ ਹੁਕਮਾਂ ਦੇ ਉੱਤੇ ਚੱਲਣਾ ਪਊਗਾ ਨਿਉਮੀ ਕੀ ਕਹੇਰੀ ਆਪਣੀ ਨੂਨ ਨੂੰ ਕਹਿੰਦੀ स्नान कर तेल लगा, बाइबल जो शरीर पढ़ोगे अखा पढ़ोगे तो तुम समझ नहीं आनी कभी भी स्नान करने का मतलब है अशुद्धियां दूर करना तेल का मतलब है अभिषेक नरना हाले लु यहां जब तक बोज खा पी ना चुके प्रकाशित वाक्य तेन च लिखिया तेन दी एक यीशु मसीह ने क्या मैं तेरे द्वार से ते खड़ा होया की कर दवा खड़काना जे तू मेरा शब्द सुन के द्वार खोलेगा मैं तेरे अंदर आऊंगा मैं तेरे तो ना रोटी खाऊंगा तू मेरे ना रोटी खाएगा हाँ के ना कि नॉन बिलीवर नहीं क्या अविश्वासियों अव नहीं क्या अन्ने जातिया नहीं क्या अन्ने जातिया ये प्रचार नहीं कर सकते और प्रभु यीशु मसीह ये कह रहे हैं ओ अपने मन के दरवाजे न खोल बाइबल च लिखिया ओ पत् ਯਹੂਨਾ ਦਾ ਪ੍ਰਕਾਸ਼ਿਤ ਵਾਕਿਆ ਜਿਹੜਾ ਸੀਗਾ ਉਹ 크੍ਰਿਸਚੀਅਨ ਲੋਕਾਂ ਨੂੰ ਲਿਖਿਆ ਗਿਆ ਕਲੀਸਿਆਵਾਂ ਨੂੰ ਲਿਖਿਆ ਗਿਆ ਤੇ ਪਰਮੇਸ਼ਵਰ ਜਿਸ ਬੰਦੇ ਨਾਲ ਉੱਥੇ ਗੱਲ ਕਰ ਰਿਹਾ ਉਹ 크੍ਰਿਸਚੀਅਨ ਬੰਦਾ ਹੈ ਮਸੀਹ ਬੰਦਾ ਹੋ ਪਰਮੇਸ਼ਵਰ ਨੂੰ ਗ੍ਰੈਂਡ ਕਰਨ ਵਾਲਾ ਪਰ ਆਪਣਾ ਦਿਲ ਨਹੀਂ ਖੋਲ੍ਹਿਆ ਹਲੇ ਵੀ ਬੈਠਾ ਵੇ ਵਿਚਾਰ ਦੇ ਵਿੱਚ ਹਲੇ ਵੀ ਬੈਠਾ ਪਾਪ ਨੂੰ ਲੈ ਕੇ ਚਰਚ ਤੇ ਆ ਰਿਹਾ ਪਰ ਆਪਣੀ ਮਰਜ਼ੀਆਂ ਨੂੰ ਹੀ ਪੂਰਾ ਕਰ ਰਿਹਾ ਤੇ ਪਰਮੇਸ਼ਵਰ ਕਹਿੰਦਾ ਜੇ ਤੂੰ ਆਪਣਾ ਦਿਲ ਖੋਲ੍ਹੇਗਾ ਮੈਨੂੰ ਅੰਦਰ ਆਣ ਦੇਂਗਾ ਮੈਂ ਤੇਰੇ ਨਾਲ ਖਾਵਾਂਗਾ यानी परमेश्वर पहला मेरे घर आएगा उन्हें यह नहीं क्या आप दोनों रल के खावे मैं तेरे ना खावगा फिर तू मेरे ना खाएगा पहला तू मेरे घर आएगा तो मेरा बदन खाएगा मेरा लहू खाएगा तो आजाद होएगा पर एक बारी फिर ते मैं तेरे घर भी आवांगा ਤੇ ਤੇਰੇ ਚ ਆਤਮਿਕ ਫਲ ਲੱਭਾਂਗਾ ਪ੍ਰੇਮ ਆਨੰਦ ਸ਼ਾਂਤੀ ਤਿਰਜ ਕਿਰਪਾ ਪਲਾਈ ਵਿਸ਼ਵਾਸ ਨਮਰਤਾ ਸੰਯਮ ਅਗਰ ਮੈਨੂੰ ਨਾ ਮਿਲੇ ਮੈਂ ਮਾਲੀ ਨੂੰ ਕਹਾਂਗਾ ਇਹਨੂੰ ਕੱਟ ਦੇ ਇਹਨੂੰ ਵੱਡ ਦੇ ਕਿਉਂਕਿ ਬਾਈਬਲ ਦੇ ਵਿੱਚ ਲਿਖਿਆ ਜਿਹੜੀ ਟਾਣੀ ਫਲ ਨਹੀਂ ਦਿੰਦੀ ਮੈਂ ਉਹਨੂੰ ਕੱਟ ਦਿਆਂਗਾ ਤਾਂ ਕਿ ਉਹਦੀ ਜਗ੍ਹਾ ਦੂਜੀ ਟਾਣੀ ਆਵੇ ਤੇ ਮੈਨੂੰ ਫਲ ਦੇਵੇ ਪਰਮੇਸ਼ਰ ਕਹਿੰਦਾ ਤੂੰ ਮੈਨੂੰ ਨਹੀਂ ਚੁਣਿਆ ਮੈਂ ਤੈਨੂੰ ਚੁਣਿਆ ਤੇ ਠਹਿਰਾਇਆ ਕਿ ਤੂੰ ਬਹੁਤ ਸਾਰਾ ਫਲ ਲੈ ਕੇ ਆਵੇਂ ਤੇਰਾ ਫਲ ਬਣਿਆ ਰਵੇ ਸੁਣੋ ਇਥੇ ਨਿਯੋਮੀ ਇੱਕ ਮੈਂਟਰ ਦਾ ਰੂਪ ਧਾਰਨ ਕਰ ਚੁੱਕੀ ਉਹ ਦੱਸਦੀ ਭਈ ਹੈ ਕਿ ਤੇਰੀ ਪਲੈਨਿੰਗ ਹੈਗੀ ਹੈ ਯੋਜਨਾ ਹੈਗੀ ਹੈ ਐਟ ਦਾ ਹੋਊਗਾ ਕਿ ਬੋਝ ਤੇਰੇ ਨਾਲ ਵਿਆਹ ਕਰੇਗਾ ਪਰ ਉਸ ਯੋਜਨਾ ਨੂੰ ਪੂਰਾ ਕਰਨ ਦੇ ਲਈ ਤੈਨੂੰ ਇਨਸਟਰਕਸ਼ਨਸ ਫੋਲੋ ਕਰਨੀਆਂ ਪੈਣਗੀਆਂ ਔਰ ਤੈਨੂੰ ਆਤਮਿਕ ਤਰੀਕੇ ਦੇ ਨਾਲ ਚੱਲਣਾ ਪਏਗਾ ਪਰਮੇਸ਼ਰ ਕਹਿੰਦਾ ਤੂੰ ਮੈਂ ਜਦੋਂ ਤੇਰੇ ਘਰ ਆਉਂਗਾ ਤੂੰ ਤੇ ਖਾ ਲਿਆ ਮੇਰਾ ਬਦਨ ਮੇਰਾ ਲਹੂ चंगा हो गया तू है आजाद हो गया मुक्ति पाली सारा कुछ ले लिया पर मैं भी तेरे घर खान आऊंगा की खाऊंगा आत्मिक फल कद तक खा पी ना चुके अपने आपकट न कर प्रभु कहता हिजकिया जड़ा तेनू कैंसर होया ना तेरी मौत ले है आ जा मेरे को बइबल लिखिया हिजकिया ने कंध वाल मूह किया ਰੋਇਆ ਕਹਿੰਦਾ ਪ੍ਰਭੂ ਮੈਂ ਆ ਕਿਤਾ ਮੈਂ ਐਦਾਂ ਕੀਤਾ ਦੇਖ ਮੈਂ ਲੰਗਰ ਪ੍ਰਸ਼ਾਦ ਨਹੀਂ ਖਾਦਾ ਦੇਖ ਮੈਂ ਆਗਮ ਨਹੀਂ ਕੀਤੇ ਦੇਖ ਮੈਂ ਮੂਰਤੀ ਪੂਜਾ ਚ ਨਹੀਂ ਗਿਆ ਮੈਂ ਵੇਬੀ ਚਰਚ ਨਹੀਂ ਗਿਆ ਮੈਨੂੰ ਹੋਰ ਉਮਰ ਚਾਹੀਦੀ ਪਰਮੇਸ਼ਵਰ ਕਹਿੰਦਾ ਠੀਕ ਹੈ ਮੈਂ ਤੇਰੀ ਪ੍ਰਾਰਥਨਾ ਸੁਣੀ ਤੇ ਤੇਰੇ ਰਿਕਾਰਡ ਨੂੰ ਵੇਖਿਆ ਮੈਂ ਤੇਰੀ ਉਮਰ ਨੂੰ 15 ਸਾਲ ਹੋਰ ਵਧਾਣਾ ਰੂਤ ਨੂੰ ਕਹਿੰਦੀ ਨੀ ਮੰਮੀ ਜਦ ਤੱਕ ਉਹ ਪੁਰੇ ਖਾ ਪੀ ਨਾ ਚੁੱਕੇ ਆਪਣੇ ਆਪ ਨੂੰ ਉਹਦੇ ਉੱਤੇ ਪ੍ਰਗਟ ਨਾ ਕਰੀ ਯਿਸੂ ਮਸੀਹ ਭੁੱਖਾ ਤਾਂ ਨਹੀਂ ਹੈ ਤਾਂ ਤੇ ਜ਼ਿੰਦਗੀ ਚੋਂ ਚੈੱਕ ਕਰ ਲੋ ਤੇ ਨਯੋਮੀ ਕਹਿੰਦੀ ਜਦ ਤੱਕ ਉਹ ਪੁਰੇਸ਼ ਭੁੱਖਾ ਹੈ ਆਪਣੀ ਪ੍ਰੇਰ ਰਿਕਵੈਸਟ ਲੈ ਕੇ ਉਹਦੇ ਕੋਲ ਨਾ ਜਾਏ ਐਮਐਲਏ ਦਾ ਫਰਜ਼ ਹੈ ਕਿ ਸੜਕਾਂ ਬਣਾ ਕੇ ਦੇਵੇ ਕੰਮ ਕਰੇ ਪਰ ਉਹਦੇ ਫਰਜ਼ ਦਾ ਮਤਲਬ ਇਹ ਨਹੀਂ ਤੁਸੀਂ 3 ਵਜੇ ਐਮਐਲਏ ਦੇ ਘਰ ਖੜਕਾ ਦਿਓ ਰਾਤ ਨੂੰ ਤੇ ਚਾਰ ਇਟਾ ਮਾਰ ਕੇ ਬੋਲੋ ਓਏ ਤੇਰਾ ਫਰਜ਼ ਹੈ ਸਾਡੇ ਮਹੱਲੇ ਦੀਆਂ ਨੀਹਾਂ ਪਾਣੀਆਂ ਤੂੰ ਸਾਡੇ ਮਹੱਲੇ ਦੀ ਤੂੰ ਸੜਕ ਬਣਾ ਕੇ ਦੇਣੀ ਤੇਰਾ ਫਰਜ਼ ਹੈ ਉਹ ਕਹੇਗਾ ਪਾਈ ਮੇਰਾ ਫਰਜ਼ ਤੇ ਹੈਗਾ ਪਰ ਮੈਂ ਵੀ ਬੰਦਾ 3 ਵਜੇ ਮੈਨੂੰ ਵੀ ਨੀਂਦ ਆਂਦੀ ਚੱਲ ਭੱਜ ਜਾ ਇਥੋਂ ਗਲਤ ਟਾਈਮ ਦੇ ਉੱਤੇ ਸਹੀ ਚੀਜ਼ ਮੰਗੀ ਮਿਲਦੀ ਨਹੀਂ ਚੀਜ਼ ਸਹੀ ਮੰਗੀ ਹੈ ਪਰ ਟਾਈਮ ਕੀ ਸੀਗਾ ਗਲਤ निमी वेट रूथ वेट जब तक वह पुरुष खा पी ना चुके अपने आप न अपनी प्रेयर रिक्वेस्ट नू, अपनी मर्जी नर्जी ओदे उते प्रगट ना करी यीशु मसीह भूखा अच दे जिंदगियां तो कहना मैन कोई फल नहीं मिलता मैं उन्होंने को जाना कोई वे वैबीचार चाहे कोई पाप चाहे कोई अपनी मर्जी करता है परमेश कहना मैं भूखा उन्होंने जिंदगी चो वह मेरे घरों तक खा गए हैं पर जब मैं, मैं दे घर खाने जाना मैं कुछ नहीं मिलता ਤੇ ਪਰਮੇਸ਼ੁਰ ਕਹਿੰਦਾ ਮਾਲੀ ਨੂੰ ਵੱਡ ਇਹਨੂੰ ਤਾਂ ਕਿ ਹੋਰ ਟਾਣੀ ਆਵੇ ਔਰ ਮੈਂ ਉਹਦੀ ਜ਼ਿੰਦਗੀ ਦੇ ਵਿੱਚ ਫਲ ਦੇਖਾਂ ਤੇ ਉਹਨੂੰ ਹੋਰ ਸ਼ੰਗਾ ਉਹਨੂੰ ਹੋਰ ਵਧੀਆ ਕਰਾਂ ਔਰ ਉਹ ਹੋਰ ਫਲ ਲੈ ਕੇ ਆਵੇ ਇਸੇ ਲਈ ਜਿਹੜੇ ਲੋਕ ਘਟਦੇ ਜਾਂਦੇ ਆ ਉਹ ਘਟਦੇ ਜਾਂਦੇ ਜਿਹੜੀਆਂ ਕਲੀਸਿਯਾਂਵਾਂ ਘਟਦੀਆਂ ਜਾਂਦੀਆਂ ਉਹ ਘਟਦੀਆਂ ਜਿਹੜੀਆਂ ਵਧਦੀਆਂ ਜਾਂਦੀਆਂ ਉਹ ਵਧਦੀਆਂ ਜਾਂਦੀਆਂ ਪਰਮੇਸ਼ੁਰ ਕਹਿੰਦਾ ਮੈਂ ਕੱਟੂੰਗਾ ਹੋਰ ਉਹ ਹੋਰ ਫਲਣ ਗਿਆ ਮੈਂ ਹੋਰ ਸ਼ੰਗਾਗਾ ਉਹ ਹੋਰ ਫਲਣ ਗਿਆ ਆਓ ਆਮੀਨ ਛੋਟਾ ਚਰਚ